ਸਤਿ ਸ਼੍ਰੀ ਅਕਾਲ ਦੋਸਤੋ, ਜੀ ਆਇਆਂ ਨੂੰ। ਸਵਾਗਤ ਹੈ ਤੁਹਾਡਾ ਸਭ ਦਾ ਤੁਹਾਡੇ ਆਪਣੇ ਚੈਨਲ ਇੰਗਲਿਸ਼ ਸਪੀਕਿੰਗ ਵਿਦ ਹਰਦੀਪ ਵਿੱਚ। ਤੇ ਦੋਸਤੋ, ਜੇਕਰ ਤੁਸੀਂ ਹਜੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਦੋਸਤੋ, ਜੋ ਸਾਡਾ ਅੱਜ ਦਾ ਵਿਸ਼ਾ ਹੈ ਉਹ ਹੈ ਪ੍ਰੋਨਾਂਸੀਏਸ਼ਨ ਆਫ ਵਾਈ। ਅੰਗਰੇਜ਼ੀ ਦਾ ਜੋ ਲੈਟਰ ਹੈ ਵਾਈ, ਉਸ ਦੀ ਪ੍ਰੋਨਾਂਸੀਏਸ਼ਨ ਕੀ ਹੈ, ਉਸ ਨੂੰ ਅਸੀਂ ਕਿਵੇਂ ਬੋਲਦੇ ਹਾਂ, ਔਰ ਕਰੈਕਟ ਸਾਊਂਡ ਆਫ ਲੈਟਰ ਵਾਈ। ਜੋ ਅੱਖਰ ਅੰਗਰੇਜ਼ੀ ਦਾ ਵਾਈ ਹੈ ਉਸ ਦਾ ਕਰੈਕਟ ਸਾਊਂਡ ਕੀ ਹੈ, ਭਾਵ ਕਿ ਵਾਈ ਕਿਹੜੇ ਸਾਊਂਡ ਪੈਦਾ ਕਰਦਾ ਜਾਂ ਵਾਈ ਕਿਹੜੀਆਂ ਆਵਾਜ਼ਾਂ ਪੈਦਾ ਕਰਦਾ ਜਾਂ ਵਾਈ ਨੂੰ ਅਸੀਂ ਕਿਵੇਂ ਪ੍ਰੋਨਾਊਂਸ ਕਰਨਾ, ਕਿਵੇਂ ਬੋਲਣਾ, ਇਹ ਸਾਡਾ ਅੱਜ ਦਾ ਟੌਪਿਕ ਹੈ। ਤਾਂ ਇੰਗਲਿਸ਼ ਵਿੱਚ ਦੋਸਤੋ ਨੋਰਮਲੀ ਅਸੀਂ ਦੇਖਦੇ ਹਾਂ ਕਿ 5 ਵਾਵਲ ਹੁੰਦੇ ਆ, ਜਿਵੇਂ ਆਪਾਂ ਪਹਿਲਾਂ ਵਾਲੀਆਂ ਵੀਡੀਓਜ਼ 'ਚ ਦੇਖਿਆ ਸੀ। AEIOU ਇਹ 5 ਤਰ੍ਹਾਂ ਦੇ ਵਾਵਲ ਹੈ ਜੋ ਸਾਡੇ ਮਾਤਰਾ ਜਾਂ ਸਵਰ ਲਈ ਵਰਤੀਆਂ ਜਾਂਦੀਆਂ। ਪਰ ਦੋਸਤੋ ਕੁਝ ਅਜਿਹੇ ਸ਼ਬਦ ਵੀ ਆ, ਕੁਝ ਅਜਿਹੇ ਹਾਲਾਤ ਵੀ ਆਉਂਦੇ ਆ ਕਿ ਜਿੱਥੇ ਵਾਈ ਵੀ ਇੱਕ ਵਾਵਲ ਦੀ ਤਰ੍ਹਾਂ ਕੰਮ ਕਰਦਾ। ਉਸ ਬਾਰੇ ਅਸੀਂ ਅੱਜ ਦੇਖਾਂਗੇ ਕਿ ਵਾਈ ਕਿਹੜੇ ਸ਼ਬਦਾਂ ਵਿੱਚ, ਕਿਹੜੇ ਹਾਲਾਤਾਂ ਵਿੱਚ ਇੱਕ ਵਾਵਲ ਦੀ ਆਵਾਜ਼ ਦਿੰਦਾ ਜਾਂ ਵਾਵਲ ਦੀ ਤਰ੍ਹਾਂ ਕੰਮ ਕਰਦਾ। ਤਾਂ ਦੋਸਤੋ ਨੋਰਮਲੀ ਪਹਿਲਾਂ ਅਸੀਂ ਦੇਖਿਆ ਕਿ ਵਾਈ ਆ ਜੋ ਉਹ ਇੱਕ ਵਿਅੰਜਨ ਭਾਵ ਕੌਨਸੋਨੈਂਟ ਦੀ ਆਵਾਜ਼ ਹੀ ਦਿੰਦਾ ਹੈਗਾ, ਉਹ ਹੈ य, ਜਿਵੇਂ ਯੈਲੋ ਜਾਂ ਯੂਥ। ਪਰ ਅੱਜ ਅਸੀਂ ਦੇਖਾਂਗੇ ਕਿ ਵਾਈ ਹੋਰ ਕਿਹੜੀਆਂ ਸਾਊਂਡਸ ਪੈਦਾ ਕਰਦਾ। ਮੇਨ ਅਸੀਂ ਦੇਖਾਂਗੇ ਦੋਸਤੋ ਵਾਈ ਕਿਹੜੇ ਵਾਵਲ ਸਾਊਂਡ ਪੈਦਾ ਕਰਦਾ, ਕਿ ਵਾਈ ਵਾਵਲਸ ਦੇ ਸਾਊਂਡ ਕਦੋਂ ਪੈਦਾ ਕਰਦਾ ਜਾਂ ਵਾਈ ਕਿਹੜੇ ਵਾਵਲਸ ਦੇ ਸਾਊਂਡ ਪੈਦਾ ਕਰਦਾ ਦੋਸਤੋ। ਤਾਂ ਜਿਸ ਤਰ੍ਹਾਂ ਸਕਰੀਨ ਉੱਪਰ ਤੁਹਾਨੂੰ ਦਿਖ ਰਿਹਾ ਦੋਸਤੋ ਕਿ ਵਾਈ ਹੈ 2 ਤਰ੍ਹਾਂ ਦੇ ਸਾਊਂਡ ਪੈਦਾ ਕਰਦਾ। ਕੌਨਸੋਨੈਂਟ ਸਾਊਂਡ ਹੈ ਵਾਈ ਭਾਵ य, ਤੇ ਜੋ ਵਾਵਲ ਸਾਊਂਡ ਹੈ ਉਹ ਹੈ ਦੋਸਤੋ 5 ਤਰ੍ਹਾਂ ਦੇ ਵਾਵਲ ਸਾਊਂਡ ਇਹ ਪੈਦਾ ਕਰਦਾ। ਸ਼ਾਰਟ ਆਈ ਭਾਵ ਸਿਹਾਰੀ, ਲੌਂਗ ਆਈ ਭਾਵ ਆਈ ਮਤਲਬ ਵਿਹਾਰੀ, ਫਿਰ ਲੌਂਗ ਈ, ਫਿਰ ਲੌਂਗ ਏ ਅਤੇ ਫਿਰ ਓਏ, ਮਤਲਬ ਇਹ 5 ਤਰ੍ਹਾਂ ਦੇ ਵਾਵਲ ਸਾਊਂਡ ਹੈ। ਸ਼ਾਰਟ ਆਈ, ਲੌਂਗ ਈ, ਲੌਂਗ ਏ ਅਤੇ ਓਏ। ਤਾਂ ਆਓ ਸਭ ਤੋਂ ਪਹਿਲਾ ਹਾਲਾਤ ਦੇਖਦੇ ਹਾਂ ਕਿ ਕੌਨਸੋਨੈਂਟ ਸਾਊਂਡ ਆਫ ਵਾਈ। ਵਾਈ य ਦਾ ਸਾਊਂਡ ਕਦੋਂ ਪੈਦਾ ਕਰਦਾ ਦੋਸਤੋ? ਜੇਕਰ ਜੋ ਵਾਈ ਹੈ ਅੰਗਰੇਜ਼ੀ ਦੇ ਕਿਸੇ ਵੀ ਸ਼ਬਦ ਦੇ ਸ਼ੁਰੂ ਵਿੱਚ ਆਵੇ, ਮਤਲਬ ਕੋਈ ਵੀ ਜੋ ਸ਼ਬਦ ਹੈ ਉਹ ਵਾਈ ਨਾਲ ਸਟਾਰਟ ਹੁੰਦਾ, ਤਾਂ ਵਾਈ ਹਮੇਸ਼ਾ ਕੌਨਸੋਨੈਂਟ य ਦੀ ਆਵਾਜ਼ ਦਿੰਦਾ। ਉਦਾਹਰਨ ਦੇ ਤੌਰ 'ਤੇ ਦੇਖੋ, ਯਮੀ, ਯੈਸ, ਯੈਨ, ਯੈਲੋ, ਯੰਗ, ਯੂਥ, ਯੂ। ਇਹਨਾਂ ਸਾਰੇ ਸ਼ਬਦਾਂ ਵਿੱਚ ਦੇਖੋ ਜੋ ਵਾਈ ਹੈ ਉਹ ਸ਼ੁਰੂ 'ਚ ਆ ਰਿਹਾ, ਵਾਈ ਤੋਂ ਹੀ ਸ਼ਬਦ ਸਟਾਰਟ ਹੋ ਰਿਹਾ, ਤਾਂ ਵਾਈ ਕੌਨਸੋਨੈਂਟ य ਦੀ ਆਵਾਜ਼ ਦੇ ਰਿਹਾ ਦੋਸਤੋ। ਹੁਣ ਅਸੀਂ ਦੇਖਦੇ ਹਾਂ ਦੋਸਤੋ ਵਾਵਲ ਸਾਊਂਡਸ ਆਫ ਵਾਈ, ਕਿ ਵਾਈ ਕਦੋਂ ਵਾਵਲ ਦੀ ਤਰ੍ਹਾਂ ਕੰਮ ਕਰਦਾ, ਕਿਹੜੇ ਵਾਵਲ ਸਾਊਂਡਸ ਦਿੰਦਾ। ਸਭ ਤੋਂ ਪਹਿਲਾ ਜੋ ਸਿਚੁਏਸ਼ਨ ਆ ਸਾਡੇ ਕੋਲੇ ਉਹ ਹੈਗਾ, ਜੋ ਪਹਿਲਾ ਸਾਊਂਡ ਉਹ ਹੈਗਾ ਸ਼ਾਰਟ ਆਈ, ਭਾਵ ਪੰਜਾਬੀ ਜਿਵੇਂ ਸਿਹਾਰੀ ਦੀ ਗੱਲ ਕਰਦੇ ਹਾਂ ਆਪਾਂ, ਸ਼ਾਰਟ ਆਈ ਦਾ ਸਾਊਂਡ ਕਦੋਂ ਦਿੰਦਾ ਦੋਸਤੋ? ਜੇਕਰ ਜਿਹੜਾ ਵਾਈ ਹੈ ਉਹ ਸ਼ਬਦ ਦਾ ਪਹਿਲਾ ਸਿਲੇਬਲ ਹੋਵੇ। ਕਿ ਆਮ ਤੌਰ 'ਤੇ ਕਦੋਂ ਹੁੰਦਾ ਦੋਸਤੋ? ਜਦੋਂ ਵਾਈ ਹੈ ਜੋ ਉਹ ਅੱਖਰ ਵਿੱਚ ਕਿਸੇ ਵੀ ਅੰਗਰੇਜ਼ੀ ਦੇ ਸ਼ਬਦ ਵਿੱਚ ਦੂਸਰੇ ਸਥਾਨ 'ਤੇ ਆਉਂਦਾ, ਮਤਲਬ ਸ਼ਬਦ ਦਾ ਜੋ ਦੂਜਾ ਅੱਖਰ ਹੈ ਉਹ ਵਾਈ ਹੁੰਦਾ ਅਤੇ ਜੋ ਵਾਈ ਹੈ ਇਹ ਸ਼ਬਦ ਦਾ ਪਹਿਲਾ ਸਿਲੇਬਲ ਹੁੰਦਾ, ਮਤਲਬ ਕਿ ਪਹਿਲਾ ਵਾਵਲ ਹੈ ਜੋ ਉਹ ਵਾਈ ਹੈ। ਤਾਂ ਇਹਦੇ ਕੁਝ ਐਗਜ਼ਾਮਪਲਸ ਦੇਖਦੇ ਹਾਂ, ਉੱਥੋਂ ਤੁਹਾਨੂੰ ਹੋਰ ਜ਼ਿਆਦਾ ਕਲੀਅਰ ਹੋ ਜਾਏਗਾ ਦੋਸਤੋ। ਜਿਵੇਂ ਡਾਇਗਰਾਮ 'ਚ ਵੀ ਤੁਹਾਨੂੰ ਇੱਥੇ ਦਿਖ ਰਿਹਾ ਹੈਗਾ, ਤਾਂ ਇਹਦੀਆਂ ਐਗਜ਼ਾਮਪਲਸ ਦੇਖਦੇ ਹਾਂ ਆਪਾਂ ਦੋਸਤੋ। ਜਿਵੇਂ ਜਿਮ, ਜਿਮਨੇਜ਼ੀਅਮ, ਲਿਨ, ਮਿਥ। ਇੱਥੇ ਜੋ ਵਾਈ ਹੈ ਉਹ ਦੂਜਾ ਅੱਖਰ ਹੈ ਸਾਰੇ ਸ਼ਬਦਾਂ ਦਾ, ਮਤਲਬ ਵਿਚਕਾਰ ਆ ਰਿਹਾ ਸ਼ਬਦ ਦੇ, ਅਤੇ ਵਾਈ ਹੀ ਸਾਰੇ ਸ਼ਬਦਾਂ ਦਾ ਪਹਿਲਾ ਸਿਲੇਬਲ ਹੈ। ਸਿਲੇਬਲ ਭਾਵ ਕਿ ਵਾਈ ਹੀ ਪਹਿਲਾ ਵਾਵਲ ਸਾਊਂਡ ਦੇ ਰਿਹਾ ਇੱਥੇ, ਇਸ ਕਰਕੇ ਇਸ ਨੂੰ ਅਸੀਂ ਸ਼ਾਰਟ ਆਈ ਜਾਂ ਵਿਹਾਰੀ ਦੀ ਆਵਾਜ਼ ਦਿੰਦਾ ਦੋਸਤੋ ਇਹ। ਤੇ ਜੋ ਦੂਜਾ ਸਾਊਂਡ ਹੈ ਉਹ ਹੈਗਾ ਸਾਡੇ ਕੋਲੇ ਲੌਂਗ ਆਈ, ਭਾਵ ਆਈ ਵਿਹਾਰੀ ਦੀ ਆਵਾਜ਼ ਦਿੰਦਾ, ਕਿ ਇਹ ਥੋੜ੍ਹਾ ਲੰਬਾ ਬੋਲਾਂਗੇ ਇਸ ਨੂੰ ਅਸੀਂ। ਜਦੋਂ ਦੋਸਤੋ ਵਾਈ ਹੈ ਜੋ ਕਿਸੇ ਵੀ ਇੱਕ ਸਿਲੇਬਲ ਵਾਲੇ ਸ਼ਬਦ ਦੇ ਐਂਡ 'ਤੇ ਆਉਂਦਾ, ਭਾਵ ਕਿ ਜੋ ਵਾਈ ਹੈ ਉਹ ਸ਼ਬਦ ਦੇ ਵਿੱਚ ਇਕੱਲਾ ਵਾਵਲ ਹੈ, ਮਤਲਬ ਕਿ ਜਦੋਂ ਅੰਗਰੇਜ਼ੀ ਦੇ ਸ਼ਬਦ ਵਿੱਚ ਕੋਈ ਹੋਰ ਵਾਵਲ ਨਾ ਹੋਵੇ, ਸਿਰਫ ਵਾਈ ਹੀ ਹੋਵੇ, AIEOU ਕੁਝ ਵੀ ਨਾ ਹੋਵੇ, ਸਿਰਫ ਵਾਈ ਹੀ ਹੋਵੇ, ਅਤੇ ਇਹ ਵਾਈ ਵੀ ਕੀ ਹੋਵੇ, ਐਂਡ 'ਤੇ ਹੋਵੇ। ਕਿਸ ਦੇ ਐਂਡ 'ਤੇ ਹੋਵੇ? 1 ਸਿਲੇਬਲ ਵਰਡ ਦੇ, ਤਾਂ ਉਦੋਂ ਇਹ ਲੌਂਗ ਆਈ ਦੀ ਆਵਾਜ਼ ਦਿੰਦਾ ਦੋਸਤੋ, ਜਿਵੇਂ ਡਾਇਗਰਾਮ 'ਚ ਵੀ ਤੁਹਾਨੂੰ ਦਿਖ ਰਿਹਾ। ਕੁਝ ਇਹਦੀਆਂ ਐਗਜ਼ਾਮਪਲਸ ਦੇਖਦੇ ਹਾਂ ਦੋਸਤੋ ਅਸੀਂ। ਦੇਖੋ ਜਿਵੇਂ ਮਾਈ,
ਸ਼ਾਈ, ਟਰਾਈ, ਕਰਾਈ, ਫਰਾਈ, ਫਲਾਈ, ਪਲਾਈ। ਇੱਥੇ ਦੇਖੋ ਦੋਸਤੋ ਜੋ ਵਾਈ ਹੈ ਉਹ ਲੌਂਗ ਆਈ ਭਾਵ ਵਿਹਾਰੀ ਦੀ ਆਵਾਜ਼ ਦੇ ਰਿਹਾ, ਥੋੜ੍ਹਾ ਲੰਬਾ ਖਿੱਚ ਕੇ ਬੋਲਦੇ ਹਾਂ ਇਸ ਨੂੰ ਅਸੀਂ। ਜਿਵੇਂ ਇਹ ਸਾਰੇ ਸ਼ਬਦਾਂ ਵਿੱਚ ਵਾਈ ਆ ਉਹ ਅਖੀਰਲਾ ਅੱਖਰ ਆ ਸਾਡੇ ਕੋਲੇ, ਤਾਂ ਵਾਈ ਤੋਂ ਬਿਨਾਂ ਹੋਰ ਕੋਈ ਵੀ ਵੋਵਲ ਨਹੀਂ ਹੈ ਸਾਡੇ ਕੋਲੇ। ਤਾਂ ਅੱਗੇ ਦੇਖਦੇ ਹਾਂ ਦੋਸਤੋ ਅਸੀਂ ਜੋ ਅਗਲਾ ਸਾਊਂਡ ਹੈ ਉਹ ਹੈ ਲੌਂਗ ਈ ਦਾ ਸਾਊਂਡ। ਲੌਂਗ ਈ ਦੇ ਵਿੱਚ ਕੀ ਆ ਜਾਂਦਾ ਦੋਸਤੋ ਸਾਡੇ ਕੋਲੇ, ਜਿਵੇਂ ਤੁਹਾਨੂੰ ਸਕਰੀਨ ਉੱਪਰ ਵੀ ਦੇਖ ਰਿਹਾ ਦੋਸਤੋ, ਲੌਂਗ ਈ ਤੋਂ ਭਾਵ ਹੈ ਕਿ ਸ਼ਬਦ ਨੂੰ ਅਸੀਂ ਕਾਫੀ ਲੰਬਾ ਖਿੱਚ ਕੇ ਬੋਲਦੇ ਹਾਂ ਦੋਸਤੋ। ਇਹ ਸਾਊਂਡ ਕਦੋਂ ਪੈਦਾ ਕਰਦਾ ਵਾਈ, ਜੇਕਰ ਵਾਈ 2 ਸਿਲੇਬਲ ਵਾਲੇ ਵਰਡ ਦੇ ਅੰਤ ਵਿੱਚ ਆਉਂਦਾ ਹੈਗਾ, ਮਤਲਬ ਕਿ ਸ਼ਬਦ ਦੇ ਆਖਿਰ ਵਿੱਚ ਵਾਈ ਹੋਵੇਗਾ ਅਤੇ ਵਾਈ ਤੋਂ ਪਹਿਲਾਂ 1, 2 ਜਾਂ 2 ਤੋਂ ਵੱਧ ਵੋਵਲ ਆਪਣੇ ਕੋਲੇ ਹੋ ਸਕਦੇ ਆ ਦੋਸਤੋ। ਤਾਂ ਜਿਵੇਂ ਸਕਰੀਨ 'ਤੇ ਵੀ ਤੁਹਾਨੂੰ ਦਿਖ ਰਿਹਾ ਹੈਗਾ ਡਾਇਗਰਾਮ ਵਿੱਚ, ਤਾਂ ਕਿ ਇਹ ਲੌਂਗ ਈ ਦੀ ਆਵਾਜ਼ ਦੇ ਰਿਹਾ ਹੈਗਾ। ਇਹਦੇ ਕੁਝ ਦੋਸਤੋ ਉਦਾਹਰਨਾਂ ਦੇਖਦੇ ਹਾਂ, ਐਗਜ਼ਾਮਪਲਸ ਦੇਖਦੇ ਹਾਂ, ਉੱਥੋਂ ਤੁਹਾਨੂੰ ਥੋੜ੍ਹਾ ਜ਼ਿਆਦਾ ਕਲੀਅਰ ਹੋ ਜਾਵੇਗਾ। ਜਿਵੇਂ ਬੇਬੀ, ਟੇਸਟੀ, ਲੇਜ਼ੀ, ਕ੍ਰੇਜ਼ੀ, ਪਾਪੀ, ਪੋਨੀ, ਸਿਟੀ, ਹੈਪੀ। ਇੱਥੇ ਜੋ ਵਾਈ ਆ ਉਹ ਅੰਤ ਵਿੱਚ ਆ ਅਤੇ ਵਾਈ ਤੋਂ ਪਹਿਲਾਂ ਕੀ ਹੈ ਦੋਸਤੋ 1 ਜਾਂ 2 ਵਾਵਲ ਆ ਰਹੇ ਆ। ਇਹ ਸਾਰੇ ਸ਼ਬਦਾਂ ਵਿੱਚ 2 ਜਾਂ 2 ਤੋਂ ਵੱਧ ਸਿਲੇਬਲ ਹੈ, ਤਾਂ ਇੱਥੇ ਜੋ ਵਾਈ ਹੈ ਉਹ ਲੌਂਗ ਆਪਣੀ ਈ ਦੀ ਆਵਾਜ਼ ਦੇ ਰਿਹਾ ਦੋਸਤੋ। ਅਤੇ ਜੋ ਅਗਲਾ ਸਾਊਂਡ ਹੈ ਜੋ ਵਾਈ ਦਿੰਦਾ ਉਹ ਹੈਗਾ ਦੋਸਤੋ ਲੌਂਗ ਏ ਵਾਈ। ਜਦੋਂ ਆਉਂਦਾ ਹੈਗਾ ਏ ਵਾਈ ਜੋ ਇਕੱਠੇ ਆਉਂਦੇ ਆ ਤਾਂ ਏ ਦੀ ਆਵਾਜ਼ ਦਿੰਦਾ ਦੋਸਤੋ। ਜਦੋਂ ਵਾਈ ਕਿਸੇ ਸ਼ਬਦ ਦੇ ਐਂਡ 'ਤੇ ਹੋਵੇ ਅਤੇ ਵਾਈ ਤੋਂ ਬਿਲਕੁਲ ਪਹਿਲਾਂ ਇਮੀਡੀਏਟਲੀ ਪਹਿਲਾਂ ਏ ਹੋਵੇ, ਮਤਲਬ ਕਿਸੇ ਸ਼ਬਦ ਦੇ ਐਂਡ 'ਤੇ ਏ ਅਤੇ ਵਾਈ ਆਉਣ, ਪਹਿਲਾਂ ਏ ਆਵੇ ਫਿਰ ਵਾਈ ਆਵੇ, ਤਾਂ ਇਹ ਲੌਂਗ ਏ ਦੀ ਆਵਾਜ਼ ਦਿੰਦਾ ਦੋਸਤੋ। ਜਿਵੇਂ ਸਕਰੀਨ 'ਤੇ ਤੁਹਾਨੂੰ ਦਿਖ ਰਿਹਾ। ਆਓ ਕੁਝ ਇਹਦੀਆਂ ਉਦਾਹਰਨਾਂ ਦੇਖਦੇ ਹਾਂ। ਪਲੇ, ਵੇ, ਸੇ, ਬੇ, ਡੇ, ਮੇ, ਪੇ, ਰੇ। ਇੱਥੇ ਸਾਰੇ ਸ਼ਬਦਾਂ ਦੇ ਐਂਡ ਵਿੱਚ ਏ ਵਾਈ ਆ ਰਿਹਾ, ਤਾਂ ਇਹ ਲੌਂਗ ਏ ਦੀ ਆਵਾਜ਼ ਦੇ ਰਿਹਾ ਦੋਸਤੋ। ਉਸ ਤੋਂ ਬਾਅਦ ਜੋ ਆਖਿਰ ਵਿੱਚ ਸਾਊਂਡ ਆ ਸਾਡੇ ਕੋਲੇ ਵਾਈ ਦਾ ਉਹ ਹੈਗਾ ਓ ਏ। ਓ ਵਾਈ ਜਦੋਂ ਇਕੱਠੇ ਆ ਜਾਂਦੇ ਤਾਂ ਇਹ ਓ ਏ ਦੀ ਆਵਾਜ਼ ਦਿੰਦਾ ਦੋਸਤੋ। ਜਿਵੇਂ ਇਹ ਕਦੋਂ ਹੁੰਦਾ, ਸੇਮ ਸਿਚੁਏਸ਼ਨ ਉਹੀ, ਜਦੋਂ ਵਾਈ ਕਿਸੇ ਸ਼ਬਦ ਦੇ ਆਖਿਰ ਵਿੱਚ ਹੋਵੇ ਅਤੇ ਵਾਈ ਤੋਂ ਬਿਲਕੁਲ ਪਹਿਲਾਂ ਇਮੀਡੀਏਟਲੀ ਪਹਿਲਾਂ ਓ ਹੋਵੇ, ਮਤਲਬ ਕਿਸੇ ਸ਼ਬਦ ਦੇ ਐਂਡ 'ਤੇ ਓ ਵਾਈ ਹੋਵੇ ਤਾਂ ਇਹ ਓਏ ਦੀ ਆਵਾਜ਼ ਦਿੰਦਾ। ਜਿਵੇਂ ਸਕਰੀਨ 'ਤੇ ਤੁਹਾਨੂੰ ਦਿਖ ਰਿਹਾ ਅਤੇ ਇਹਦੀਆਂ ਕੁਝ ਐਗਜ਼ਾਮਪਲਸ ਦੇਖਦੇ ਹਾਂ ਅਸੀਂ, ਉਹਨਾਂ ਨਾਲ ਥੋੜ੍ਹਾ ਹੋਰ ਕਲੀਅਰ ਹੋ ਜਾਵੇਗਾ। ਬੋਏ, ਟੋਏ, ਜੋਏ। ਇੱਥੇ ਅੰਤ ਵਿੱਚ ਓ ਵਾਈ ਆ ਰਿਹਾ ਤਾਂ ਇਹ ਓਏ ਦੀ ਆਵਾਜ਼ ਦੇ ਰਿਹਾ ਦੋਸਤੋ। ਇਹ ਸਨ ਕੁਝ ਸਾਰੇ ਵੋਵਲ ਸਾਊਂਡਸ ਜੋ ਵਾਈ ਪੈਦਾ ਕਰਦਾ। ਤਾਂ ਸਕਰੀਨ ਉੱਪਰ ਦੋਸਤੋ ਮੈਂ ਇੱਕ ਹੋਰ ਸਾਰਾਂਸ਼ ਵਿੱਚ ਦਿੱਤਾ ਹੈਗਾ, ਸਾਰ ਦਿੱਤਾ ਪੂਰਿਆਂ ਦਾ ਕਿ ਵਾਈ ਕਦੋਂ ਕਦੋਂ ਕਿਹੜੇ ਕਿਹੜੇ ਸ਼ਬਦਾਂ ਦੀ ਆਵਾਜ਼ ਦਿੰਦਾ ਜਾਂ ਕਿਹੜੇ ਕਿਹੜੇ ਹਾਲਾਤਾਂ ਵਿੱਚ ਕਦੋਂ ਕਦੋਂ ਕਿੱਥੇ ਕਿੱਥੇ ਜਦੋਂ ਵਾਈ ਹੁੰਦਾ ਤਾਂ ਉਦੋਂ ਇਹ ਕਿਹੜੇ ਸਾਊਂਡ ਪੈਦਾ ਕਰਦਾ। ਅਤੇ ਨਾਲ ਇਹਦੀਆਂ ਮੈਂ ਐਗਜ਼ਾਮਪਲਸ ਦਿੱਤੀਆਂ, ਇਹਦਾ ਸਕਰੀਨਸ਼ਾਟ ਲੈ ਲੈਣਾ, ਇਹਨੂੰ ਥੋੜ੍ਹਾ ਡਿਟੇਲ ਨਾਲ ਦੇਖਣਾ, ਤੁਹਾਨੂੰ ਵੀ ਸਮਝ ਆ ਜਾਵੇਗਾ। ਤਾਂ ਦੋਸਤੋ ਉਮੀਦ ਆ ਕਿ ਅੱਜ ਦੀ ਵੀਡੀਓ 'ਚ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ ਕਿ ਵਾਈ ਕਦੋਂ ਕਦੋਂ ਵੋਵਲ ਦਾ ਸਾਊਂਡ ਦਿੰਦਾ ਅਤੇ ਕਿਹੜੇ ਕਿਹੜੇ ਵੋਵਲਸ ਦਾ ਇਹ ਸਾਊਂਡ ਦਿੰਦਾ। ਤਾਂ ਅੱਜ ਦੀ ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਅੱਜ ਦੀ ਵੀਡੀਓ 'ਤੇ ਕਮੈਂਟ ਵੀ ਕਰ ਦੇਣਾ, ਲਾਈਕ ਕਰ ਦੇਣਾ ਅਤੇ ਸ਼ੇਅਰ ਕਰ ਦੇਣਾ। ਸਤਿ ਸ਼੍ਰੀ ਅਕਾਲ। ਹਮੇਸ਼ਾ ਹੱਸਦੇ ਵੱਸਦੇ ਰਹੋ ਦੋਸਤੋ।